ਅਸੀਂ ਚਾਹੁੰਦੇ ਹਾਂ ਉਰਦੂ ਚ ਗੱਲ ਕਰਾਂਗੇ ਪੰਜਾਬੀ ਚ ਗੱਲ ਪੰਜਾਬੀ ਵੀ ਗੱਲ ਕਰਾਂਗੇ ਮੈਂ ਪਹਿਲੇ ਦੱਸ ਆਪਣੀ ਆਪਣੀ ਜ਼ਬਾਨ ਦੀ ਕਿਹੜੀ ਭਾਵੇਂ ਸਮਝਦੇ ਲੈਂਗੁਏਜ ਫਿਰ ਤੇ ਮੈਂ ਪੰਜਾਬੀ ਚ ਕਰ ਪੰਜਾਬੀ ਆਪਣੀ ਜਿੰਦਗੀ ਚ ਵੀ ਕਰੋ ਸਭ ਗੱਲ ਸਿੱਧੀ ਜੀ ਆਂਦੀ ਪਈ ਹੈ ਜੀ ਕਿ ਅਗਰ ਤੁਹਾਡਾ ਖਿਆਲ ਹੈ ਕਿ ਮੁਲਕ ਚ ਇਤਨੀਆਂ ਨੌਕਰੀਆਂ ਸਰਕਾਰੀ ਨੌਕਰੀਆਂ ਪਈਆਂ ਨੇ ਕਿ ਜਿਸ ਨਾਲ ਹਰ ਘਰ ਦਾ ਦੀਆ ਚੱਲ ਸਕਦਾ ਤਾਂ ਆਮ ਸੌਰੀ ਮੈਂ ਤੁਹਾਨੂੰ ਸਿੱਧੀ ਗੱਲ ਕਰਦੇ ਹਾਂ ਤੁਹਾਡੀ ਗਲਤ ਫਹਿਮੀ ਹੈ अगर तुहाडा ख्याल है मुल्क कोल ग्रांटा ने तो बड़ा ठेक पैसिया का लगे हुआ है जिस के नाल तुहाडे मुल्क ते सारे मसायल ते हर गली दे ते हर नाली बन जासी हर सीवरेज पै जासी हर मकान पै जासी हर बंदे नूं सरकारी तौर ते घर मिल जासी ते मैं माजरत चाहना है भी तुहाडी गलत फहमी असी स्पेसिफिक गल जनाब दसदा पिया 60 साल पहले रकबा बहुता सी आबादी थोड़ी सी ठीक है आज 60 साल बाद आगे असी सिर्फ एक काम किया असी आबादी वधाई है ना वसायल वधाए ने ना कोई अपने हालात उजार बेहतर करने की कोशिश की थी जिते दिल किया चार इटा जोड़ के छपड़ी बना के असी बह गए बिल्कुल कोई मनसूबाबंदी असी नहीं की यह है साड़ी हकीकत हूँ उसनु असी गुनाहगार ठहरा दईए मैं सिर्फ 2 मिनट लवांगा जी क्योंकि बुजुर्गों गल की है वरना वही रूटीन की मैं टेप चलाता होना ओ टेप चला के चला जाना मगर क्योंकि बुजुर्गों ने गल जी सोच की गल की है और बुजुर्ग नु बहाया ना करो 2 गल्लां ने एक असी जो कुछ है अपने बुजुर्गों की इज्जत की वजह तो और असी अपने बुजुर्गों से कुर्बान इन्हों की ही वजह है इन्हों की कुर्बानी है ना जो अज सा मुल्क है वरना असी तो पता नहीं कितने पे हो सो इन्हों का तो एहसान असी दे ही नहीं सकते माँ प्यो का एहसान बंदा वैसे नहीं दे सकता कहने मेरी गल आती पाई है कि बगैर किसी मनसूबाबंदी दे बगैर किसी प्लानिंग दे बगैर किसी सोचे समझे चीज दे असी जेड़ा बस एवं ही माजरत नाल मगावांगा गावां मज्जां वाली जिंदगी गुजार रहे बेशक वो मुल्क के सरबराह ने बेशक वो मुल्क के कारखानादार ने बेशक वो मुल्क के सरमायादार ने तो बेशक वो मुल्क के मजदूर यह गल का एहसास होंदा है बंदे नूं मुल्क तो बाहर जाके मैं तो छोटी जी मिसाल देना एक पाकिस्तानी एक फैक्ट्री लाई हुई सी उस 1200-1500 मजदूर थे हर किस्म का मैनेजर काम करता पिया सी मैं उसको गया मैं क्या तेरी कामयाबी का राज की है पता है उसकी क्या कहिंदा मैं इत्थे एक भी अंग्रेज नहीं वड़न दिता मैं इत्थे एक भी अंग्रेज नहीं वड़न दिता अगर चौकीदार तू पिया तू लै के मजदूर एक भी अंग्रेज आ गया ना तो मैंने पूरा टैक्स देना पड़ेगा मैंने ईमानदारी नाल तोलना पड़ेगा और मैंने सच्चा तो सुच्चा काम करना पड़ेगा उत्थे 1200-1500 दे मजदूरा और पूरे स्टाफ विचो ना क्या एक भी अंग्रेज आ गया ना तो मेरी जड़ी सारी कमाई वो अद्धी रह जासी यानी कि उत्थे दा मजदूर भी उत्थे दा चौकीदार भी उत्थे दा पीएन भी वो भी इतना असूल पसंद है इतना कानून ते चलन वाला है एक आसान हो गई इस वास्ते में हूँ चल के वो अपने मुल्क को कौम नु सवार सके ने असी इत्थे सोलंग लाने तो सोलंग पुट के अपने घर चला लेने मैं कितने सोलंग वेखे ने कब्रिस्ताना तो पुट के लोग अपने घर चला लेने खुदा तो खौफ नहीं है लोगों तुसी मेरी गल समझ रहे हो कि नहीं समझ रहे अच्छा जी अगर यह चीज़ें नहीं है ना अगर साडे कोल खजाने नहीं हैं तो फिर असी की अपनी औलादा नूं भी इवें ही मुश्किल तो मुश्किल हालात दे के चले जाइए जिवें जिवें आबादी वध रही है उवें उवें साडी जिहड़ी कमाई है या जिहड़े साडे मुल्क च रोजगार है या जिवें साडे मुल्क च जिहड़ी ज़राअत है उस ते दबाव वध रहा है घट तो नहीं रहा ना फिर हल की है साडे मैं बड़ा खुशी हुई जब मैं अपनी वालदा साहबा नाल गल्लां कीतियां उन्हें मैं कोई जवाब दिता उसका उन्हें कहा जो उसका हल है कि असी होर काम करिए असी मौजूदा जेड़ा साढ़े को जरात है जरात वेखो 12.5 एकड़ जमीन टुटी 1960-1970 बुजुर्गों को पता है अज 12.5 एकड़ टुट टुट के 2-3 नस्लों अज के किला किला रह गया लोगों को उस तो भी अद्धा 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 किला रह गया अज किले तुसी कोठा पाओ मझ रखो या कि कोई फसल लाओ वो इन्ना भी नहीं है कि उस नाल ही घर का रोजगार चल सके मैं गल गलत कर रहा कि सही कर रहा ना सरकारी मुलाजमत आ
ਜਿਹੜੀ ਅਸੀਂ ਗਰਾਂਟਾਂ ਬਾਹਰੋਂ ਲੈ ਕੇ ਆਉਂਦੇ ਆ ਉਹ ਭੀਕ ਹੈ, ਉਹ ਕਰਜ਼ਾ ਹੈ ਔਰ ਉਹ ਭੀਕ ਹੈ। ਔਰ ਜਦੋਂ ਵੱਡੇ ਮੁਲਕ ਕਿਸੇ ਨੂੰ ਕਰਜ਼ਾ ਜਾਂ ਭੀਕ ਦਿੰਦੇ ਨਾ ਤਾਂ ਉਹ ਉਸ ਮੁਲਕ ਨੂੰ ਮੁੱਲ ਲੈ ਲੈਂਦੇ ਨੇ। ਇਸ ਮੁਲਕ 'ਚ ਕੋਈ, ਇਸ ਦੁਨੀਆਂ 'ਚ ਕੋਈ ਸ਼ੈ ਵੀ ਮੁਫਤ ਦੀ ਨਹੀਂ ਹੈ। ਮੈਨੂੰ ਦੱਸੋ ਕੋਈ ਸ਼ੈ ਮੁਫਤ ਦੀ ਹੈ? ਹਰ ਸ਼ੈ ਦੀ ਕੀਮਤ ਹੈ, ਹਰ ਸ਼ੈ ਦੀ ਕੋਈ ਨਾ ਕੋਈ ਅਦਾਇਗੀ ਕਰਨੀ ਪੈਂਦੀ ਹੈ। ਜਿਹੜਾ ਅਸੀਂ ਅੱਜ ਕੱਲ੍ਹ ਡਿਵੈਲਪਮੈਂਟ ਵਰਕ 'ਚ ਸਾਰਾ ਕੰਮ ਕਰਦੇ ਪਏ, ਅਸੀਂ ਆਪਣੇ ਆਪ ਨੂੰ ਵੀ ਵੇਚਦੇ ਪਏ ਔਰ ਇਹ ਭੀਖ ਵੀ ਲੈਂਦੇ ਪਏ। ਅਸੀਂ ਖੁਦ ਕੀ ਕਰਦੇ ਪਏ? ਕਿਹੜੀ ਸਾਡੀ ਸਨਅਤ ਚੱਲਦੀ ਪਈ ਹੈ? ਕਿਹੜਾ ਸਾਡੀ ਚੀਜ਼ ਚੱਲਦੀ ਪਈ? ਮੈਂ ਤੁਹਾਨੂੰ ਜਿਹੜੀ ਗੱਲ ਸਿੱਧੀ ਕਰਦਾ, ਵਾਲਦਾ ਸਾਹਿਬਾ ਮੈਨੂੰ ਕਿਹਾ, ਬੇਟਾ ਦੋ ਕੰਮ ਕਰਨੇ ਪੈਣਗੇ। ਇਹ ਅੱਜ ਤੋਂ ਕਈ ਸਾਲ ਪੁਰਾਣੀ ਗੱਲ ਕਰ ਰਹੇ ਹਾਂ। ਮੈਨੂੰ ਬੜਾ ਫਖਰ ਅਤੇ ਨਾਸ ਹੈ ਆਪਣੀ ਮਾਂ 'ਤੇ। ਫਰਿਸ਼ਤਾ ਕੋਈ ਕੋਈ ਨਹੀਂ, ਗਲਤੀਆਂ ਹਰ ਇੱਕ ਤੋਂ ਹੁੰਦੀਆਂ ਨੇ, ਮਗਰ ਅਸੀਂ ਗਲਤੀਆਂ ਦੀ ਤਰਫ਼ ਵੇਖਦੇ ਰਹੀਏ ਜਾਂ ਅਸੀਂ ਕਿਸੇ ਦੀ ਕੋਈ ਚੰਗਿਆਈ ਵੀ ਵੇਖੀਏ। ਔਰ ਮੈਂ ਮਾਂ ਦਾ ਵਰਕਰ ਹਾਂ, ਆਮ ਜਿਹਾ ਵਰਕਰ ਹਾਂ, ਜਿਵੇਂ ਮੀਆਂ ਨਵਾਜ਼ ਸ਼ਰੀਫ ਤਾਂ ਮੈਂ ਵਰਕਰ ਹਾਂ। ਮੈਨੂੰ ਕਹਿੰਦੀ ਹੈ ਦੋ ਕੰਮ ਕਰਨੇ ਚਾਹੀਦੇ ਨੇ। ਇੱਕ, ਸਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਹੈ ਕੁਝ ਕਰਨ ਵਾਸਤੇ। ਤਿਆਰੀ ਕੀ ਹੁੰਦੀ ਹੈ? ਹੁਨਰ ਲੈਣਾ, ਕਿ ਕੋਈ ਨਾ ਕੋਈ ਹੁਨਰ ਆਉਣਾ ਚਾਹੀਦਾ। ਤਾਲੀਮ ਲੈਣਾ, ਤਾਲੀਮ ਹੋਣੀ ਚਾਹੀਦੀ ਹੈ ਕੁਝ ਕਰਨ ਵਾਸਤੇ। ਔਰ ਉਸ ਤੋਂ ਬਾਅਦ ਸਾਡੇ ਕੋਲ ਉਹ ਮੌਕੇ ਹੋਣੇ ਚਾਹੀਦੇ ਨੇ ਕਿ ਅਸੀਂ ਕੁਝ ਕਰ ਸਕੀਏ। ਅੱਜ ਮੈਂ ਬੜੇ ਫਖਰ ਦੇ ਨਾਸ ਨਾਲ ਤੁਹਾਡੇ ਨਾਲ, ਤੁਹਾਡੇ ਸਾਹਮਣੇ ਖਲੋ ਗੱਲ ਕਰਦਾ ਪਿਆ। ਕੌਮਸੈਟ ਯੂਨੀਵਰਸਿਟੀ, ਇਹ ਜਿਹੜੀ ਤੁਹਾਡੀ ਸਕਿੱਲ ਡਿਵੈਲਪਮੈਂਟ, ਜਿਹੜੇ ਕੀ ਕਹਿੰਦੇ ਨੇ ਇਸਨੂੰ, ਸਮਾਲ ਇੰਡਸਟਰੀ, ਨਹੀਂ ਨਹੀਂ ਨਹੀਂ, ਜਿਹੜੇ ਇਹ ਨੇ ਜੀ ਸਕਿੱਲ ਡਿਵੈਲਪਮੈਂਟ, ਟੈਕਨੀਕਲ ਐਜੂਕੇਸ਼ਨ, ਜਿਸਨੂੰ ਮੋਟਰਸਾਈਕਲ ਠੀਕ ਕਰਨ ਤੋਂ ਲੈ ਕੇ ਕੰਪਿਊਟਰ ਦੀ ਐਜੂਕੇਸ਼ਨ ਤੋਂ ਲੈ ਕੇ ਸਿਲਾਈ ਤੋਂ ਲੈ ਕੇ ਹਰ ਕਿਸਮ ਦੀ ਹਰ ਕਿਸਮ ਦੀ ਰੰਗ ਤੋਂ ਲੈ ਕੇ ਛੋਟੀ ਛੋਟੀ ਚੀਜ਼ਾਂ ਕਰਨ ਤੋਂ ਲੈ ਕੇ ਹਰ ਕਿਸਮ ਦੀ ਚੀਜ਼ ਦੀ ਟੈਕਨੀਕਲ ਐਜੂਕੇਸ਼ਨ। ਫਿਰ ਤੁਹਾਡਾ ਇੰਡਸਟਰੀਅਲ ਜ਼ੋਨ ਜਿਹੜਾ ਬਣ ਰਿਹਾ, ਇੱਥੇ 40,000 ਨੌਕਰੀ ਮੌਜੂਦ ਹੈ। ਉੱਥੇ ਬਿਜਲੀ ਖਤਮ ਨਹੀਂ ਹੋਣੀ, ਉੱਥੇ ਬੈਸ ਖਤਮ ਨਹੀਂ ਹੋਣੀ ਅਸੂਲਨ ਇਨਸ਼ਾਅੱਲਾ, ਅੱਲਾ ਖੈਰ ਕਰੇ, ਅੱਲਾ ਮੀਆਂ ਸਾਨੂੰ ਹਿੰਮਤ ਦੇਵੇ। ਉੱਥੇ ਪਾਣੀ ਦੀ ਸਪਲਾਈ ਹੋਣੀ ਹੈ ਨਾਲ ਨਾਲ ਹੈ। ਤੁਸੀਂ ਗੱਲ ਸਮਝਦੇ ਪਏ ਹੋ ਨਾ? ਉਸ ਨੇ ਔਰਤ ਹੁੰਦੇ ਹੋਏ, ਉਸ ਨੇ ਇਕੱਲੇ ਹੁੰਦੇ ਹੋਏ, ਉਸ ਨੇ ਇਸ ਇਲਾਕੇ ਵਾਸਤੇ ਇੰਨਾ ਕੁਛ ਕੀਤਾ। ਹਰ ਵੱਡਾ ਸਿਆਸਤਦਾਨ ਉਸਦੇ ਖਿਲਾਫ ਹੈ ਪਿਛਲੇ 5 ਸਾਲਾਂ ਤੋਂ, ਤੁਹਾਨੂੰ ਪਤਾ? ਕਿਉਂਕਿ ਤੈਮੀਨਾ ਦੌਲਤਾਨਾ ਜਿੱਥੇ ਪਹੁੰਚ ਗਈ ਹੈ, ਤੈਮੀਨਾ ਦੌਲਤਾਨਾ ਇੱਕ ਇਨਸਾਨ ਨਹੀਂ ਹੈ, ਤੁਸੀਂ ਸਾਰੇ ਤੈਮੀਨਾ ਦੌਲਤਾਨਾ, ਪੂਰਾ ਬਿਹਾੜੀ ਤੈਮੀਨਾ ਦੌਲਤਾਨਾ। ਮੈਂ ਅਗਰ ਕੋਈ ਸਿਆਸੀ ਗੱਲ ਕਰ ਰਿਹਾ ਤਾਂ ਮੈਨੂੰ ਰੋਕ ਦਿਓ ਖੁਦਾ ਦਾ ਵਾਸਤੇ। ਅਗਰ ਮੈਂ ਇੱਥੇ ਆ ਕੇ ਕੋਈ ਟੇਪ ਚਲਾ ਰਿਹਾ ਤਾਂ ਮੈਨੂੰ ਰੋਕ ਦਿਓ ਖੁਦਾ ਦਾ। ਮੈਂ ਦਿਲ ਦੀ ਗੱਲ ਕਰਦਾ, ਕੋਈ ਬਾਬੇ ਮੇਰੀ ਤਾਰ ਛੇੜ ਦਿੱਤੀ, ਔਰ ਮੈਂ ਸ਼ੁਕਰ ਗੁਜ਼ਾਰ ਹਾਂ ਇਸ ਦਾ। ਕਹਿਣ ਦਾ ਮੇਰਾ ਮਕਸਦ ਇਹ ਆ ਰਿਹਾ ਜੀ ਕਿ ਸਾਨੂੰ ਇੱਕ ਇਨਸਾਨ ਅਗਰ ਇਹ ਚੀਜ਼ਾਂ ਸਾਰੀ ਮੁਸ਼ਕਲਾਂ ਪਰੇਸ਼ਾਨੀਆਂ ਦੇ ਬਾਵਜੂਦ ਇਹ ਚੀਜ਼ਾਂ ਕਰ ਸਕਦਾ, ਤਾਂ ਹੁਣ ਸਾਨੂੰ ਸਾਰਿਆਂ ਨੂੰ ਆਪਣਾ ਆਪਣਾ ਹਿੱਸਾ ਪਾਉਣਾ, ਸਾਡੇ ਬਜ਼ੁਰਗਾਂ ਨੂੰ ਵੀ ਆਪਣਾ ਹਿੱਸਾ ਪਾਉਣਾ, ਜਿਹੜਾ ਬਾਬੇ ਗੱਲ ਕਰਕੇ ਪਾ ਦਿੱਤਾ, ਜਿਹੜੀ ਬਾਬੇ ਨੂੰ ਸਮਝ ਹੈ। ਮੈਂ ਬਾਬੇ ਦੀ ਜੁੱਤੀ ਦੀ ਖਾਕ ਬਰਾਬਰ ਵੀ ਸਮਝ ਨਹੀਂ ਰੱਖਦਾ। ਸੋ ਹਰ ਇੱਕ ਨੂੰ ਜਿਸ ਨੂੰ ਕਿਸੇ ਚੀਜ਼ ਦੀ ਸਮਝ ਹੈ, ਉਹ ਆਪਣੀ ਸਮਝ ਪਾਏਗਾ। ਜਿਹੜਾ ਜਿਹੜੇ ਸਾਡੇ ਨੌਜਵਾਨ ਨੇ, ਮੈਂ ਇੱਕ ਜਗ੍ਹਾ 'ਤੇ ਗਿਆ ਜੀ, ਉੱਥੇ ਸੋਲੰਗ ਪੈ ਰਿਹਾ ਸੀ, ਢੋਲ ਵੱਜਦਾ ਪਿਆ ਸੀ ਅਤੇ ਨੌਜਵਾਨ ਨੱਚਦੇ ਪਏ ਸਨ। ਮੈਂ ਇੱਕ ਮਿੰਟ ਸੋਚਿਆ, ਮੈਂ ਕਿਹਾ ਜੀ ਇਹ 1.5 ਕਿਲੋਮੀਟਰ ਦਾ ਜਿਹੜਾ ਸੋਲੰਗ ਪੈ ਰਿਹਾ, ਅਗਰ ਮਜ਼ਦੂਰ ਬਾਹਰੋਂ ਆਉਣ ਦੀ ਜਗ੍ਹਾ, ਉੱਥੇ ਦੇ ਲੋਕ ਰਲ ਕੇ ਇੱਟਾਂ ਨਾਲ ਜੋੜ ਲੈਂਦੇ, ਮਿਹਨਤ ਮਜ਼ਦੂਰੀ ਨਾਲ ਕਰ ਲੈਂਦੇ, ਢੋਲ 'ਤੇ ਨਾ ਨੱਚਦੇ। ਮੈਂ ਛੋਟੀ ਝਟਕੀ ਮਿਸਾਲ ਦਿੰਦਾ, ਮੈਂ ਬੰਦਾ ਤਾਂ ਮੈਂ ਜੱਟ ਆ ਨਾ, ਵੀ ਗੱਲ ਜਿਹੜੀ ਝਟਕਾਂ ਝਟਕੀ ਕਰਨਾ, ਮੈਂ ਕਿਹੜੀ ਸਾਇੰਸ ਵਾਲੀ ਗੱਲ ਕਰ ਸਕਦਾ। ਸੋ ਗੱਲ ਇਹ ਕਰਦਾ ਪਿਆ ਕਿ ਅਗਰ ਉਹ ਇੱਟਾਂ 'ਚ ਖੁਦ ਜੋੜ ਲੈਂਦੇ ਤਾਂ ਸ਼ਾਇਦ ਉਹ 1 ਕਿਲੋਮੀਟਰ 1.5 ਕਿਲੋਮੀਟਰ ਜਗ੍ਹਾ 2 ਕਿਲੋਮੀਟਰ ਦੀ ਸੋਲਿੰਗ ਲੱਗ ਜਾਂਦੀ। ਇਹ ਛੋਟੇ ਛੋਟੇ ਚੀਜ਼ਾਂ ਅਸੀਂ ਕਰਨੀਆਂ ਨੇ। ਅਗਰ ਮੈਂ ਕੋਈ ਸ਼ੈ ਖੰਭਦਾ ਪਿਆ ਤਾਂ ਮੈਂ ਉੱਥੇ ਨਾ ਸੁੱਟਾਂ, ਅਗਰ ਰਸਤੇ 'ਚ ਕੋਈ ਕੇਲੇ ਦਾ ਛਿਲਕਾ ਪਿਆ ਮੈਂ ਚਾਹ ਕੇ ਸਾਈਡ 'ਤੇ ਸੁੱਟ ਦਿਆਂ, ਇੱਟ ਚਾਹ ਕੇ ਵੱਟਾ ਚਾਹ ਕੇ ਮੈਂ ਸਾਈਡ 'ਤੇ ਰੱਖ ਦਿਆਂ ਕਿ ਕਿਸੇ ਹੋਰ ਨੂੰ ਠੋਕਰ ਨਾ ਲੱਗ ਜਾਏ। ਇਹ ਛੋਟੀ ਛੋਟੀ ਗੱਲਾਂ ਨੇ ਬਾਬਾ ਜੀ, ਇਹ ਜਿਹੜੀ ਤੁਸੀਂ ਸਾਰੇ ਕਰਦੇ ਹੁੰਦੇ ਸੋ, ਜਿਹੜੀ ਅੱਜ ਕੋਈ ਨਹੀਂ ਕਰਦਾ। ਇਹ ਉਹ ਗੱਲਾਂ ਸਨ ਜਿਨ੍ਹਾਂ ਦੀ ਵਜ੍ਹਾ ਤੋਂ ਜਿਹੜਾ ਪਾਕਿਸਤਾਨ ਇਹਨਾਂ ਬਣਾਇਆ, ਔਰ ਬੜੇ ਪਿਆਰ ਨਾਲ ਬਣਾਇਆ, ਬੜੀ ਕੁਰਬਾਨੀਆਂ ਨਾਲ ਬਣਾਇਆ, ਬੜੇ ਜਜ਼ਬੇ ਨਾਲ। ਬਾਬਾ ਮੈਂ ਗਲਤ ਗੱਲ ਕਰ ਰਿਹਾ? ਜਜ਼ਬੇ ਨਾਲ ਬਣਾਇਆ, ਇੰਝ ਬਹਿ ਕੇ ਹੱਥ 'ਤੇ ਹੱਥ ਰੱਖ ਕੇ ਪਾਕਿਸਤਾਨ ਨਹੀਂ ਬਣਿਆ ਸੀ। ਸੋ ਅੱਜ ਗੱਲ ਆਉਂਦੀ ਪਈ ਹੈ, ਪਹਿਲੇ ਮੁਲਕ 'ਤੇ ਦੋ ਟੋਟੇ ਹੋਏ ਖਲੋਤੇ, ਰੋਈ ਖੁਦਾ ਦੀ ਹੈ। ਸਿਆਸਤਾਂ ਇੱਕ ਪਾਸੇ, ਉਹਨੇ ਸਿਆਸਤ ਦੀ ਗੱਲ ਵੀ ਕਰ ਦੇਣਾ, ਕੋਈ ਉਹ ਵੀ ਮੇਰੀ ਡਿਊਟੀ ਹੈ, ਮਗਰ ਪਹਿਲੇ ਮੈਨੂੰ ਇੱਕ ਗੱਲ ਕਰਨ ਦਿਓ। ਖੁਦਾ ਦਾ ਵਾਸਤਾ ਹਰ ਇੱਕ ਨੂੰ ਰਲ ਕੇ ਆਪਣਾ ਹਿੱਸਾ ਪਾਉਣਾ,
ਅਸੀਂ ਕਹਿੰਦੇ ਅਸੀਂ ਅਸੀਂ ਹਿੰਦੂਆਂ ਦਾ ਮੁਕਾਬਲਾ ਕਰਨਾ ਹੈ, ਅਸੀਂ ਹਿੰਦੂਆਂ ਅਤੇ ਸਿੱਖਾਂ ਦੇ ਨਾਲ ਨਹੀਂ ਰਹਿਣਾ, ਅਸੀਂ ਮੁਸਲਮਾਨ ਹਾਂ, ਅਸੀਂ ਪਾਕਿਸਤਾਨ ਬਣਾਉਣਾ। ਜਦੋਂ ਅਸੀਂ ਪਾਕਿਸਤਾਨ ਬਣਾ ਲਿਆ, ਉਹਦੇ ਬਾਅਦ ਅਸੀਂ ਫਿਰਕੇ ਬਣਾ ਲਏ, ਉਸ ਤੋਂ ਬਾਅਦ ਅਸੀਂ ਕੌਮਾਂ ਬਣਾ ਲਈਆਂ, ਉਸ ਤੋਂ ਬਾਅਦ ਅਸੀਂ ਵੱਡਾ ਛੋਟਾ ਬਣਾ ਲਿਆ, ਉਸ ਤੋਂ ਬਾਅਦ ਅਸੀਂ ਇੱਕ ਦੂਜੇ ਨਾਲ ਦੁਸ਼ਮਣੀ ਲਾ ਲਈ। ਅੱਜ ਉਂਗਲ ਦੀ ਨਮਾਜ਼ ਪੜ੍ਹਦੇ ਉਂਗਲ ਕਿੰਨੀ ਉੱਠੀਂਦੀ ਆ, ਉਸ ਦੇ ਉੱਤੇ ਅਸੀਂ ਇੱਕ ਦੂਜੇ ਨੂੰ ਕਤਲ ਕਰਨ ਹੋ ਗਏ। ਉਹ ਮੇਰਾ ਖਿਆਲ ਹੈ ਅਸੀਂ ਤਾਂ ਬੇੜਾ ਗਰਕ ਕਰ ਛੱਡਿਆ। ਸਲਾਮ ਅਲੈਕੁਮ। थोड़ा जहां मंजी सिद्धि का।